ਇਹਨੂੰ ਆਂਦੇ ਨੇ ਆਇਲ ਗੇਜ, ਸਮਝ ਗਏ ਜੀ। ਸਿੱਧਾ ਜਾਣਾ ਲੱਗ ਗਿਆ। ਉਹ ਥੱਲੇ ਆ ਜਨਰੇਟਰ, ਸਮਝ ਗਏ, ਜਿਹੜਾ ਬੈਟਰੀ ਦੀ ਕਮੀ ਪੇਸ਼ੀ ਨੂੰ ਪੂਰਾ ਕਰਦਾ ਉਹ ਜਨਰੇਟਰ ਹੈ। ਇਹ ਇਹਦਾ ਇੰਜਣ ਹੈ, ਸਮਝ ਗਏ ਜੀ। ਇਹ ਇਹਦਾ ਸਲਫ ਹੈ ਜਿਹਦੇ ਨਾਲ ਗੱਡੀ ਸਟਾਰਟ ਹੁੰਦੀ ਹੈ, ਸਮਝ ਗਏ ਜੀ। ਇਹ ਸਲਫ ਹੈ, ਇਹ ਬੈਟਰੀ ਹੈ, ਇਹ ਕੋਇਲ ਹੈ, ਇਹ 에ਅਰ ਫਿਲਟਰ ਹੈ, ਡਿਸਟ੍ਰੀਬਿਊਟਰ ਕੱਪ ਹੈ, ਉਹ ਥੱਲੇ ਕਾਰਬੋਰੇਟਰ ਹੈ, ਇਹ ਜਿਹੜਾ ਇਹ ਲੱਗੀ ਹੈ ਬ੍ਰੇਕ ਆਇਲ, ਇਹ ਰੇਡੀ ਸ਼ੀਸ਼ੇ ਵਾਸਤੇ ਪਾਣੀ, ਇਹ ਮਸ਼ੀਨ ਹੈ ਜਿਹੜੀ ਬਲੇਡਾਂ ਨੂੰ ਚਲਾਉਂਦੀ ਹੈ ਠੀਕ ਸ਼ੀਸ਼ੇ ਦੇ ਉੱਤੇ ਹੈ। ਇਹੋ 4-5 ਆਈਟਮ।